ਸੁਲਤਾਨ ਮਲਟੀਮੀਡੀਆ 786 ਚੈਨਲ ਨਾਲ ਜੁੜੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ। ਸਤਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ 41 ਮਲੰਗਾਂ ਦੀ ਹਿਸਟਰੀ ਬਾਰੇ ਦੱਸਾਂਗੇ ਕਿ 41 ਮਲੰਗ ਕੌਣ ਹੋਏ ਹਨ, ਕਿਉਂ ਉਹਨਾਂ ਦਾ ਜਨਮ ਧਰਤੀ 'ਤੇ ਹੋਇਆ। ਸੋ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਸਤਸੰਗਤ ਜੀ, ਇੱਕ ਦਈਏ ਖਾਂ ਫਕੀਰ ਹੋਏ ਹਨ, ਜਿਨ੍ਹਾਂ ਦੀ ਪਤਨੀ ਦਾ ਨਾਮ ਬੀਬੀ ਕਲਗੀ ਸੀ। ਇਹ 41 ਮਲੰਗ ਉਹਨਾਂ ਦੇ ਹੀ ਬੇਟੇ ਹਨ। ਗੱਲ ਉਸ ਵਕਤ ਦੀ ਹੈ ਜਦੋਂ ਦਈਏ ਖਾਂ ਫਕੀਰ ਮੌਲਾ ਅਲੀ ਖੁਦਾ ਦੀ ਕਚਹਿਰੀ ਵਿੱਚ ਜਾਇਆ ਕਰਦੇ ਸੀ। ਉਹ ਹਰ ਰੋਜ਼ ਖੁਦਾ ਦੀ ਕਚਹਿਰੀ ਵਿੱਚ ਜਾਂਦੇ, ਨਮਾਜ਼ ਦੇ ਵਕਤ ਵੀ ਜਾਂਦੇ ਅਤੇ ਖੁਦਾ ਦੇ ਨਾਲ ਗੱਲਾਂ ਬਾਤਾਂ ਵੀ ਕਰਦੇ ਸਨ। ਇਸ ਤਰ੍ਹਾਂ ਕਰਦਿਆਂ ਨੂੰ ਕਾਫ਼ੀ ਸਮਾਂ ਗੁਜ਼ਰ ਗਿਆ। ਦਈਏ ਖਾਂ ਫਕੀਰ ਦੇ ਕੋਈ ਔਲਾਦ ਨਹੀਂ ਸੀ। ਇਸ ਗੱਲ ਤੋਂ ਬੀਬੀ ਕਲਗੀ ਬਹੁਤ ਜ਼ਿਆਦਾ ਉਦਾਸ ਰਹਿੰਦੀ ਸੀ। ਇੱਕ ਦਿਨ ਦੁਖੀ ਹੋ ਕੇ ਬੀਬੀ ਕਲਗੀ ਨੇ ਆਪਣੇ ਪਤੀ ਦਈਏ ਖਾਂ ਫਕੀਰ ਨੂੰ ਕਿਹਾ ਕਿ ਤੁਸੀਂ ਰੋਜ਼ ਖੁਦਾ ਦੀ ਕਚਹਿਰੀ ਵਿੱਚ ਜਾਂਦੇ ਹੋ, ਮੌਲਾ ਅਲੀ ਨੂੰ ਮਿਲਦੇ ਹੋ, ਅਤੇ ਤੁਸੀਂ ਆਪਣੇ ਲਈ ਕੋਈ ਔਲਾਦ ਕਿਉਂ ਨਹੀਂ ਮੰਗਦੇ? ਉਹ ਤਾਂ ਹਰ ਇੱਕ ਦੀ ਸੁੱਖ ਪੂਰੀ ਕਰਨ ਵਾਲੇ ਹਨ, ਅਤੇ ਤੁਹਾਨੂੰ ਜਾਂਦਿਆਂ ਨੂੰ ਇੰਨਾ ਸਮਾਂ ਹੋ ਗਿਆ, ਤੁਸੀਂ ਵੀ ਆਪਣੇ ਲਈ ਔਲਾਦ ਮੰਗੋ, ਸ਼ਾਇਦ ਉਹਨਾਂ ਦੀ ਮਿਹਰਬਾਨੀ ਦੇ ਨਾਲ ਸਾਡੇ ਘਰ ਕੋਈ ਔਲਾਦ ਹੋ ਜਾਵੇ। ਤਾਂ ਦਈਏ ਖਾਂ ਫਕੀਰ ਕਹਿਣ ਲੱਗੇ ਕਿ ਮੈਂ ਅੱਜ ਤੱਕ ਉਹਨਾਂ ਅੱਗੇ ਪੁੱਤਰ ਪ੍ਰਤਾਪੀ ਦੀ ਕਦੇ ਕੋਈ ਮੰਗ ਨਹੀਂ ਰੱਖੀ। ਉਹਨੇ ਕਿਹਾ ਕਿ ਮੇਰੇ ਦੋਸਤ, ਮੇਰੇ ਅੱਲਾ, ਮੇਰੇ ਖੁਦਾ ਜਾਣੀ ਜਾਣ ਨੇ ਬੋਲ ਕੇ ਨਹੀਂ ਦੁੱਖ ਦੱਸਣੇ ਮੈਂ ਯਾਰ ਨੂੰ, ਆਪੇ ਮਿਹਰ ਪੈ ਜਾਉ ਮੇਰੀ ਸਰਕਾਰ ਨੂੰ। ਇਹ ਗੱਲਾਂ ਸੁਣ ਕੇ ਬੀਬੀ ਕਲਗੀ ਜੀ ਬਹੁਤ ਜ਼ਿਆਦਾ ਦੁਖੀ ਹੋ ਗਏ। ਅਤੇ ਦਈਏ ਖਾਂ ਫਕੀਰ ਅਗਲੇ ਦਿਨ ਜਦੋਂ ਖੁਦਾ ਦੀ ਕਚਹਿਰੀ ਵਿੱਚ ਗਏ, ਉਹ ਖੁਦਾ ਦੇ ਕੋਲ ਨਾ ਬੈਠ ਕੇ ਖੁਦਾ ਤੋਂ ਕਾਫ਼ੀ ਜ਼ਿਆਦਾ ਪਿੱਛੇ ਹੋ ਕੇ ਬਹਿ ਗਏ। ਅਤੇ ਸਭਾ ਚੱਲਦਿਆਂ ਨੂੰ ਕਾਫ਼ੀ ਸਮਾਂ ਹੋ ਗਿਆ, ਤਾਂ ਜਦੋਂ ਖੁਦਾ ਦੀ ਨਿਗਾਹ ਦਈਏ ਖਾਂ ਫਕੀਰ 'ਤੇ ਪਈ, ਤਾਂ ਉਹਨਾਂ ਨੇ ਕਿਹਾ ਕਿ ਦਈਏ ਖਾਂ, ਤੂੰ ਇੰਨਾ ਪਿੱਛੇ ਕਿਉਂ ਬੈਠਾ ਹੈ? ਅੱਗੇ ਤਾਂ ਸਾਡੇ ਕੋਲ ਬਹਿੰਦਾ ਹੈ। ਤਾਂ ਦਈਏ ਖਾਂ ਨੇ ਹੱਥ ਜੋੜ ਕੇ ਕਿਹਾ ਕਿ ਸਰਕਾਰ, ਮੈਂ ਪਿੱਛੇ ਹੀ ਠੀਕ ਹਾਂ। ਤਾਂ ਸਰਕਾਰ ਨੇ ਕਿਹਾ ਕਿ ਅੱਜ ਲੱਗਦਾ ਤੁਹਾਡੇ ਦਿਲ ਦੇ ਵਿੱਚ ਕੋਈ ਗੱਲ ਹੈ, ਅਤੇ ਜਿਹੜੀ ਵੀ ਗੱਲ ਹੈ ਉਹ ਮੈਨੂੰ ਖੁੱਲ੍ਹ ਕੇ ਦੱਸੋ। ਪਰ ਦਈਏ ਖਾਂ ਫਕੀਰ ਨੇ ਕੋਈ ਗੱਲ ਨਾ ਕਰੀ। ਆਪ ਦਿਲਾਂ ਦੀਆਂ ਜਾਣਨ ਵਾਲੇ ਮੌਲਾ ਅਲੀ ਸਰਕਾਰ ਖੁਦਾ ਜੀ, ਉਹਨਾਂ ਨੇ ਕਿਹਾ ਕਿ ਚਲੋ ਲਿਆਓ, ਅੱਜ ਅਸੀਂ ਆਪਣੀ ਭਾਬੀ ਦਾ ਦਿਲ ਵੀ ਖੁਸ਼ ਕਰ ਦਈਏ। ਇੱਕ ਕੋਰਾ ਕਾਗਜ਼ ਅਤੇ ਕਲਮ ਦਬਾਤ ਲੈ ਕੇ ਆਓ। ਜਦੋਂ ਕਲਮ ਦਬਾਤ ਲਿਆ ਕੇ ਦਿੱਤੀ, ਲਿਖਣ ਲੱਗੇ, ਖੁਦਾ ਦੀ ਐਸੀ ਮਰਜ਼ੀ ਹੋਈ, ਇੱਕ ਲਿਖਣ ਦੀ ਜਗ੍ਹਾ 41 ਲਿਖੇ ਗਏ। ਅਤੇ ਉਸਦਾ ਤਬੀਤ ਬਣਾ ਕੇ ਸਰਕਾਰ ਨੇ ਦਈਏ ਖਾਂ ਫਕੀਰ ਨੂੰ ਦੇ ਦਿੱਤਾ ਅਤੇ ਕਿਹਾ ਕਿ ਆਹ ਲਓ, ਜਾ ਕੇ ਬੀਬੀ ਕਲਗੀ ਨੂੰ ਕਹੇ ਕਿ ਉਹ ਘੋਲ ਕੇ ਪੀ ਲਵੇ, ਅਤੇ ਅੱਲਾ ਦੀ ਮਿਹਰ ਦੇ ਨਾਲ ਉਹਨਾਂ ਦੇ ਪੁੱਤਰ ਜ਼ਰੂਰ ਹੋਊਗੇ। ਤਬੀਤ ਲੈ ਕੇ ਦਈਏ ਖਾਂ ਫਕੀਰ ਜੀ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਆਏ ਅਤੇ ਆ ਕੇ ਸਾਰੀ ਗੱਲਬਾਤ ਬੀਬੀ ਕਲਗੀ ਨੂੰ ਦੱਸੀ। ਅਤੇ ਬੀਬੀ ਕਲਗੀ ਵੀ ਇਹ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਈ, ਅਤੇ ਉਸਨੇ ਸਰਕਾਰ ਨੂੰ ਚੇਤੇ ਕਰਕੇ ਉਹ ਤਬੀਤ ਘੋਲ ਕੇ ਪੀ ਲਿਆ। ਹੌਲੀ ਹੌਲੀ ਸਮਾਂ ਗੁਜ਼ਰਦਾ ਗਿਆ, ਅਤੇ ਆਉਣ ਵਾਲੇ ਸਮੇਂ ਵਿੱਚ ਬੀਬੀ ਕਲਗੀ ਦੇ ਘਰ ਨਿੱਕੇ ਨਿੱਕੇ 41 ਬੱਚਿਆਂ ਨੇ ਜਨਮ ਲਿਆ। ਅਤੇ ਬੀਬੀ ਕਲਗੀ ਇਹ ਦੇਖ ਕੇ ਹੈਰਾਨ ਹੋ ਗਈ ਅਤੇ ਆਪਣੇ ਪਤੀ ਨੂੰ ਬੋਲੀ ਕਿ ਮੈਂ ਇੱਕ ਪਾਲ ਸਕਦੀ ਹਾਂ, ਦੋ ਪਾਲ ਸਕਦੀ ਹਾਂ, ਤਿੰਨ ਪਾਲ ਸਕਦੀ ਹਾਂ, ਪੰਜ ਵੀ ਪਾਲ ਸਕਦੀ ਹਾਂ, ਪਰ ਇਹ ਪੁੱਤਰਾਂ ਦੀ ਫੌਜ ਮੇਰੇ ਕੋਲੋਂ ਨਹੀਂ ਪਾਲਣੀ।
ਜਿੱਥੋਂ ਲੈ ਕੇ ਆਏ ਹੋ ਉੱਥੇ ਹੀ ਵਾਪਸ ਕਰਕੇ ਆਓ, ਮੈਂ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੀ। ਤਦ ਦਜੀਏ ਖਾਂ ਫਕੀਰ ਨੇ ਕਿਹਾ ਕਿ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ, ਅਤੇ ਉਹਨੇ ਕਹਿਣਾ ਪਹਿਲਾਂ ਤਾਂ ਤੂੰ ਆਪੇ ਹੀ ਮੰਗਣ ਆ ਗਿਆ ਅਤੇ ਹੁਣ ਜੇ ਦੇ ਦਿੱਤਾ ਤਾਂ ਤੂੰ ਵਾਪਸ ਕਰਨ ਆ ਗਿਆ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਮਾਤਾ ਖਲਗੀ ਜਿੱਦ ਕਰਨ ਲੱਗੀ ਕਿ ਤੁਸੀਂ ਜੋ ਕਰਨਾ ਹੈ ਕਰੋ, ਪਰ ਇਹ ਬੱਚਿਆਂ ਦੀ ਫੌਜ ਮੇਰੇ ਕੋਲੋਂ ਨਹੀਂ ਪਲਣੀ। ਤਾਂ ਦਈਏ ਖਾਂ ਫਕੀਰ ਨੇ ਕਾਫ਼ੀ ਦੇਰ ਸੋਚਿਆ ਅਤੇ ਸੋਚਣ ਤੋਂ ਬਾਅਦ ਉਸਨੇ ਸਾਰੇ ਬੱਚਿਆਂ ਨੂੰ ਇੱਕ ਟੋਕਰੇ ਦੇ ਵਿੱਚ ਪਾ ਕੇ ਉਹ ਟੋਕਰਾ ਸਿਰ 'ਤੇ ਰੱਖ ਕੇ ਜੰਗਲ ਵੱਲੋਂ ਤੁਰ ਪਿਆ ਅਤੇ ਜੰਗਲ ਦੇ ਵਿੱਚ ਜਾ ਕੇ ਇੱਕ ਸਾਫ਼ ਜਗ੍ਹਾ ਦੇਖ ਕੇ ਉਸਦੇ ਵਿੱਚ ਇੱਕ ਟੋਆ ਪੱਟਿਆ ਅਤੇ ਉਹਨਾਂ 41 ਬੱਚਿਆਂ ਨੂੰ ਅੱਲਾ ਨੂੰ ਯਾਦ ਕਰਕੇ, ਆਪਣੀ ਸਰਕਾਰ ਨੂੰ ਯਾਦ ਕਰਕੇ ਉਸ ਬੱਚਿਆਂ ਵਾਲੇ ਟੋਕਰੇ ਨੂੰ ਜ਼ਮੀਨ ਦੇ ਵਿੱਚ ਦੱਬ ਦਿੱਤਾ ਅਤੇ ਉੱਪਰ ਇੱਕ ਮਿੱਟੀ ਦਾ ਗੁੰਮਟ ਬਣਾ ਦਿੱਤਾ। ਇਹ ਖਾਂ ਫਕੀਰ ਬੱਚਿਆਂ ਨੂੰ ਧਰਤੀ ਦੇ ਵਿੱਚ ਦੱਬ ਕੇ ਆਪਣੀ ਸਰਕਾਰਾਂ ਨੂੰ ਯਾਦ ਕਰਦਾ ਹੋਇਆ ਆਪਣੇ ਘਰ ਨੂੰ ਵਾਪਸ ਆ ਜਾਂਦਾ ਅਤੇ ਉੱਧਰ ਅੱਲਾ ਦੀ ਮਰਜ਼ੀ ਹੌਲੀ ਹੌਲੀ ਵਕਤ ਬੀਤਦਾ ਗਿਆ। ਹੌਲੀ ਹੌਲੀ ਉਹ ਬੱਚੇ ਪਲਦੇ ਪਲਦੇ ਬੜੇ ਹੋ ਗਏ। ਉੱਧਰ ਅੱਲਾ ਦੀ ਕੀ ਮਰਜ਼ੀ ਹੋਈ, ਲੱਖ ਦਾਤਾ ਪੀਰ ਜੀ ਘਰੋਂ ਪਠਾਨ ਦੇ ਦਰਬਾਰ ਦੇ ਵਿੱਚੋਂ ਘੋੜਾ ਜਿੱਤ ਕੇ ਇਨਾਮ ਦਾ ਵਾਪਸ ਆ ਰਹੇ ਸੀ ਅਤੇ ਜਦੋਂ ਜੰਗਲਾਂ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਅਲੀ ਅਲੀ ਦੀ ਆਵਾਜ਼ ਆਉਣ ਲੱਗੀ। ਉਹਨਾਂ ਨੇ ਆਪਣੀ ਕੱਕੀ ਘੋੜੀ ਰੋਕ ਕੇ ਆਲੇ ਦੁਆਲੇ ਦੇਖਿਆ ਪਰ ਉਹਨਾਂ ਨੂੰ ਕੋਈ ਨਜ਼ਰ ਨਾ ਆਇਆ, ਅਤੇ ਪਰ ਅਲੀ ਅਲੀ ਦੀ ਆਵਾਜ਼ ਲਗਾਤਾਰ ਆ ਰਹੀ ਸੀ। ਤਾਂ ਲੱਖਦਾਤਾ ਪੀਰ ਜੀ ਨੇ ਪੁੱਛਿਆ ਕਿ ਇਹ ਅਲੀ ਦੀ ਆਵਾਜ਼ ਕਰਨ ਵਾਲੇ ਤੁਸੀਂ ਕੌਣ ਹੋ, ਮੇਰੇ ਸਾਹਮਣੇ ਆਓ। ਤਾਂ 41 ਮਲੰਗਾਂ ਵਿੱਚੋਂ ਇੱਕ ਮਲੰਗ ਜੀ ਨੇ ਆਵਾਜ਼ ਦਿੱਤੀ ਕਿ ਅਸੀਂ 41 ਮਲੰਗ ਹਾਂ ਅਤੇ ਤੁਸੀਂ ਕੌਣ ਹੋ? ਤਾਂ ਲੱਖਦਾਤਾ ਪੀਰ ਜੀ ਨੇ ਕਿਹਾ ਕਿ ਲੋਕ ਸਾਨੂੰ ਲੱਖਾਂ ਦਾ ਦਾਤਾ ਕਹਿੰਦੇ ਹਨ। ਤਾਂ ਮਲੰਗਾਂ ਨੇ ਕਿਹਾ ਬਿਸਮਿਲ੍ਲਾ, ਸਾਨੂੰ ਵੀ ਅੱਜ ਲੱਖਾਂ ਦੇ ਦਾਤੇ ਦੀ ਹੀ ਲੋੜ ਸੀ ਅਤੇ ਅਸੀਂ ਤੁਹਾਨੂੰ ਉਡੀਕ ਰਹੇ ਸੀ, ਹੁਣ ਤੁਸੀਂ ਸਾਡਾ ਰੋਜ਼ਾ ਖਿਲਾਓ ਅਤੇ ਸਾਨੂੰ ਤਨ ਢੱਕਣ ਵਾਸਤੇ ਕੱਪੜਾ ਦਿਓ। ਅਤੇ ਲੱਖਦਾਤਾ ਪੀਰ ਜੀ ਨੇ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ ਮੇਰੇ ਘਰ, ਮੈਂ ਤੁਹਾਡਾ ਰੋਜ਼ਾ ਖਿਲਾ ਦੇਵਾਂਗਾ। ਤਾਂ 41 ਮਲੰਗਾਂ ਨੇ ਕਿਹਾ ਕਿ ਨਹੀਂ, ਤੁਸੀਂ ਸਾਡਾ ਰੋਜ਼ਾ ਇੱਥੇ ਹੀ ਖਿਲਾਵੋ ਅਤੇ ਸਾਨੂੰ ਤਨ ਧੱਕਣ ਨੂੰ ਕੱਪੜਾ ਵੀ ਦਿਵੋ। ਤਾਂ ਲੱਖਦਾਤਾ ਪੀਰ ਜੀ ਨੇ ਇਨਾਮ ਵਿੱਚ ਦਿੱਤਾ ਹੋਇਆ ਘੋੜਾ ਮਲੰਗਾਂ ਨੂੰ ਖਿਲਾ ਦਿੱਤਾ ਅਤੇ ਆਪਣੀ 21 ਗਜ ਦੀ ਪੱਗ ਵਿੱਚੋਂ ਗਜ ਗਜ ਚੀਰ ਕੇ ਉਹਨਾਂ ਮਲੰਗਾਂ ਦਾ ਤਨ ਢੱਕਿਆ। ਅਤੇ ਜਦੋਂ ਮਲੰਗ ਲੱਖਦਾਤਾ ਪੀਰ ਜੀ ਦੇ ਸਾਹਮਣੇ ਆਏ, ਦੁਆ ਸਲਾਮ ਹੋਈ, ਤਾਂ 41 ਮਲੰਗਾਂ ਨੇ ਕਿਹਾ ਕਿ ਤੁਸੀਂ ਸਾਡਾ ਤਨ ਢੱਕਿਆ, ਸਾਡਾ ਰੋਜ਼ਾ ਖਿਲਾਇਆ ਹੈ ਅਤੇ ਤੁਸੀਂ ਸਾਨੂੰ ਜਦੋਂ ਵੀ ਯਾਦ ਕਰੋਗੇ ਅਸੀਂ ਉੱਥੇ ਹਾਜ਼ਰ ਹੋ ਜਾਵਾਂਗੇ। ਸੋ ਸਾਧ ਸੰਗਤ ਜੀ, ਇਹ ਸੀ 41 ਮਲੰਗਾਂ ਦੀ ਕਹਾਣੀ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੇ ਮਲੰਗ ਹੋਏ ਹਨ ਖਾਕੀ ਸ਼ਾਹ ਮਲੰਗ, ਜਿਨ੍ਹਾਂ ਦੀ ਜਗ੍ਹਾ ਜਦੋਂ ਆਪਾਂ ਜੇਜੋ ਦੁਆਬਾ ਤੋਂ ਪੁੱਬੋ ਵਾਲ ਪੌੜੀਆਂ ਵਾਲੇ ਰੋਡ 'ਤੇ ਜਾਂਦੇ ਹਾਂ ਤਾਂ ਨੁੱਕਰ 'ਤੇ ਖਾਕੀ ਸ਼ਾਹ ਮਲੰਗ ਜੀ ਦਾ ਦਰਬਾਰ ਬਣਿਆ ਹੋਇਆ ਹੈ। ਪੀਰ ਨਿਗਾਹੇ ਨੂੰ ਜਾਂਦਿਆਂ ਨੂੰ ਸਭ ਤੋਂ ਪਹਿਲਾਂ ਸੰਗਤਾਂ ਇੱਥੇ ਸਲਾਮ ਕਰਦੀਆਂ ਹਨ, ਉਸ ਤੋਂ ਬਾਅਦ ਪੀਰ ਨਿਗਾਹੇ ਦੀ ਯਾਤਰਾ ਆਰੰਭ ਕਰਦੀਆਂ ਹਨ। ਸੋ ਪੀਰਾਂ ਫਕੀਰਾਂ ਦੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੈਕਾਰਾ 41 ਮਲੰਗਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।